तुसी कानूनी तौर पर किवें देख रहे हो? दुनिया भर च आलोचना हो रही है, देश भर च आलोचना हो रही है, SDM का जिस तरीके ने यह कहना कि सिर खोल दो, सिर पाड़ दो, जो उन्हें ऑर्डर पास किया इलीगल ऑर्डर पास किया भी इन्होंने सिर पाड़ दो, वो सिविल अथॉरिटी है जी, ही इज नॉट अ पुलिस अथॉरिटी। पुलिस भी मनती उन्होंने डिफेंड कर रही है उतों का प्रशासन आ जोड़ा हरियाणा का, देर इज नो डिफेंस, इज अ सिविल अथॉरिटी, वो किमें कह सकता भी सिर पाड़ दो। मैं कहना put it this way, मैं कहना जो पुलिस ऑफिसर हेड से है वो भी नहीं कह सकता इन्हें सिर फाड़ दो, ही कैन से वाटर कैनन यूज करो, ही विल से लाठी चार्ज करो, दिस इज टोटली एन इलीगल ऑर्डर एंड एक्शन मस्ट बी टेकन अगेंस्ट हिम, FIR मस्ट बी रजिस्टर्ड अगेंस्ट हिम। इस तरह का रवैया क्यों आ कि ये पिछले दिनों ज्यादा इस तरह का रवैया होगा? अग्रेसिव हो जाते हैं टू ओनली प्लीज देयर मास्टर्स, टू प्लीज देयर सीनियर्स, भी देखो जी मैं कितना दलेर आदमी है, देखो मैं की करता तुम्हें खातर, टोटली जिहड़ा लॉ नू वायलेट किया है SSDM ने है उन्हूं आपदे दायरे च रहना चाहिए सी। सरकार ते उन्हां नू डिफेंड करन लग गई, हाई कोर्टां दे राह खुले ने, की प्रोसीजर हुंदा सर, की कर सकदे ने किसान? High court should take suo motu notice on this. Keep a check on such people. Aaj da inne SDM ne karta. Kal nu etho je sarkar defend karu koi kal SDM ko aise the civil authorities kithe hor vi karan lag jaange. Bhi inna diyan lattan todo, inna de yani pitha todo, inna de sir todo. E kaun ne? Ji man lo suo motu notice nahi lendi high court. ਕਿਸਾਨਾਂ ਨੂੰ ਕਿਹੜੇ ਰਾਹ ਫਿਰ ਕਾਨੂੰਨ ਤੁਹਾਨੂੰ ਪਤਾ ਸਾਰਾ ਕਿਹੜੇ ਕਾਨੂੰਨੀ ਰਾਹ ਪੈਣਾ ਚਾਹੀਦਾ ਜੀ? ਹਾਈ ਕੋਰਟ ਜਾਣ ਸਿੱਧੇ ਟੂ ਟੇਕ ਐਕਸ਼ਨ ਅਗੇਂਸਟ ਦ SDM ਦੇ ਮਸਟ ਗੋ ਟੂ ਦ ਹਾਈ ਕੋਰਟ, ਦੇ ਸ਼ੁੱਡ ਨਾਟ ਡੂ ਦਿਸ SDM, ਇਹਨੂੰ ਇਹਨੂੰ ਛੱਡਣਾ ਹੁਣ, ਇਹਨੂੰ ਇਹਨੂੰ ਵਕੀਲ ਕਰਨ, ਵਕੀਲ ਕਰਕੇ ਉੱਥੇ ਜਾ ਕੇ ਹਾਈ ਕੋਰਟ ਜਾਣ ਐਂਡ ਸੇ ਇਫ ਦਿਸ ਇਲੀਗਲ ਐਕਸ਼ਨ ਐਕਸ਼ਨ ਸ਼ੁੱਡ ਬੀ ਟ FIR ਰਜਿਸਟਰਡ ਫਰੋਂ SDM। ਕੀ ਲੱਗਦਾ ਤੁਹਾਨੂੰ ਇਹੋ ਜਿਹੇ ਮਸਲੇ 'ਚ ਇਨਸਾਫ ਮਿਲੂਗਾ? ਉਮੀਦ ਹੈ ਤੁਹਾਨੂੰ 100% ਦੇ ਮਸਟ ਗੋ ਟੂ ਦ ਹਾਈ ਕੋਰਟ, ਜ਼ਰੂਰ ਇਨਸਾਫ ਮਿਲੂ। प्रो पंजाब टीवी ते तुहाडा स्वागत है, मैं हाँ यादविंदर सिंह। करनाल च पुलिस वालों वैशी लाठीचार्ज किया गया, SDM ते SHO ते दुनिया भर च सवाल उठ रहे ने कि कानून कित्थे सी। साडे नाल हाई कोर्ट के साबका जज जस्टिस महताब सिंह गिल जुड़ चुके ने, जिहड़े पंजाब दे इस टाइम चीफ विजिलेंस कमिश्नर भी ने और कानून के माहर ने, हाई कोर्ट के लम्मा समा जज रहे ने। उन्होंने गलबात करते हैं कि कानूनी तौर पर कितना ठीक सी कि गलत सी। स्वागत है जस्टिस साहब तुहाडा प्रो पंजाब टीवी ते। सत श्री अकाल साहब तुहाडे जिहड़े लिसनर ने जी। सर सब तो पहला सवाल मेरा ये, तुसीं कानूनी तौर पर किवें देख रहे हो? दुनिया भर च आलोचना हो रही है, देश भर च आलोचना हो रही है, SDM का जिस तरीके ने यह कहना कि सिर खोल दो, सिर पाड़ दो। SDM जिहड़ा मैजिस्ट्रेट ऑन ड्यूटी दे हुंदा हैगा उहदी, ही इज़ ओ सिविल अथॉरिटी हैगी है जी, ही इज़ नॉट अ पुलिस अथॉरिटी जी। सिर्फ पुलिस ने देखना हैगा किन्नी फोर्स यूज करनी है, ते जदो फोर्स यूज करनी है पुलिस ने, क्रिमिनल प्रोसीजर कोड यह कहता है भाई सिविल अथॉरिटी तो परमिशन लेनी हैगी है, ते परमिशन लैके फोर्स जिहड़ी यूज करनी है वह फोर्स यूज करनी हैगी है पुलिस ने डिसाइड करना है, हैड जिहड़ा उत्थे खड़ा हैगा भाई लाठीचार्ज करनी है या अपना की कहते हैं वाटर कैनन यूज करना है, तो फायरिंग करनी है भी लैग्स विच फायरिंग करनी है या इन्ना वायलेंट हो जाए उत्थे सीन भाई शायद वन टू वन फायरिंग करनी पवे, ये पुलिस अथॉरिटीज ने लेना। वो सिविल अथॉरिटीज का तो यही है भी हाँ यूज फोर्स एंड ही मस्ट इंस्ट्रक्ट एट द सेम टाइम यूज मिनिमम फोर्स, बट इत्थे तो SDM ने यह कहता भी ही हैज गॉन मच बियॉन्ड हिज अथॉरिटी, ही डिड नॉट हैव दिस अथॉरिटी, जिहड़ा उन्हें ऑर्डर पास किया इलीगल ऑर्डर पास किया भी इन्हां दे सिर फाड़ दो, सिर तोड़ो इन्हां दे, जो वीडियो ते आ रहा हैगा इफ इट इज नॉट अ फेक न्यूज़। बिल्कुल सर, बिल्कुल ठीक है सर, वो सब ने देख ली और मंदी है, पुलिस भी मंदी है, उन्होंने डिफेंड कर रही है उतों का प्रशासन आ जिहड़ा हरियाणा का। नहीं, देर इज नो डिफेंस, ही इज अ सिविल अथॉरिटी, वो किमें कह सकता भी सिर पाड़ दो। मैं कहना put it this way, मैं कहना जिहड़ा पुलिस ऑफिसर हेड ते है वो भी नहीं कह सकता इन्हें सिर फाड़ दो, ही कैन से वाटर कैनन यूज करो, ही विल से लाठी चार्ज करो, ही विल से नाउ इट इज गेटिंग वायलेंट फायर टू द लेग्स, दैट इज द ही कांट से भी इन्हें लाठियां लेके सिर पाड़ दो, दिस इज टोटली एन इलीगल ऑर्डर एंड एक्शन मस्ट बी टेकन अगेंस्ट हिम, FIR मस्ट बी रजिस्टर्ड अगेंस्ट हिम।
ਜਿਵੇਂ ਉਹਨੇ ਉਹਨਾਂ ਨੇ ਉਹਨਾਂ ਲਾਠੀਚਾਰਜ ਜਿਵੇਂ ਉਹਨਾਂ ਦੇ ਖੇਤਾਂ 'ਚ ਲਿਜਾ ਕੇ ਉਹਨਾਂ ਦੇ ਮਗਰ ਮਗਰ, ਇਹ ਤਾਂ ਇਹ ਇਹ ਕੋਈ ਤਰੀਕਾ ਥੋੜ੍ਹੀ ਹੈਗਾ। ਔਰ ਕਿਸਾਨ ਤੁਹਾਨੂੰ ਪਤਾ ਸ਼ਹੀਦ ਵੀ ਹੋ ਗਿਆ, ਇੱਕ ਕਿਸਾਨ ਹਰਿਆਣੇ ਦਾ। ਹਾਂ, ਇੱਕ ਉਹਨਾਂ 'ਚ ਵਿਚਾਰਾ ਮਰ ਵੀ ਗਿਆ ਹੈਗਾ, ਇੱਕ ਉਹਨਾਂ 'ਚ ਕਿਸਾਨ 'ਚੋਂ। ਦਿਸ ਇਜ਼ ਐਕਸ਼ਨ ਮਸਟ ਬੀ ਟੇਕਨ, ਇਟ ਇਜ਼ ਟੋਟਲੀ ਰੋਂਗ ਔਨ ਦ ਪਾਰਟ ਆਫ ਦ ਗਵਰਨਮੈਂਟ ਟੂ ਡਿਫੈਂਡ ਸੱਚ ਅ ਪਰਸਨ, ਹੀ ਡਜ਼ ਨਾਟ ਡਿਜ਼ਰਵ ਟੂ ਬੀ ਇਨ ਦੈਟ ਸੀਟ। ਸਰ ਕੀ ਲੱਗਦਾ ਤੁਹਾਨੂੰ ਇਸ ਤਰ੍ਹਾਂ ਦਾ ਰਵੱਈਆ? ਤੁਸੀਂ ਤੇ ਬਹੁਤ ਸਾਰਾ ਕੁਝ ਦੇਖਿਆ, ਹਾਈਕੋਰਟ ਦੇ ਲੰਮਾ ਸਮਾਂ ਜੱਜ ਰਹੇ ਹੋ, ਇਸ ਤਰ੍ਹਾਂ ਦਾ ਰਵੱਈਆ ਕਿਉਂ ਆ? ਕੀ ਇਹ ਪਿਛਲੇ ਦਿਨਾਂ 'ਚ ਜ਼ਿਆਦਾ ਇਸ ਤਰ੍ਹਾਂ ਦਾ ਰਵੱਈਆ ਹੋਇਆਗਾ? ਨਹੀਂ, ਦੇਖੋ ਸਾਰੇ ਸਾਰੇ ਆਫੀਸਰਸ ਨੂੰ ਇਸ ਤਰ੍ਹਾਂ ਕਹਿਣਾ ਵੀ ਦੈਟ ਇਜ਼ ਰੋਂਗ, ਬਟ ਸਮ ਆਫੀਸਰਸ ਉਸ ਮੌਕੇ ਤੇ ਅਗਰੈਸਿਵ ਹੋ ਜਾਂਦੇ ਨੇ ਟੂ ਓਨਲੀ ਪਲੀਜ਼ ਦੇ ਮਾਸਟਰਸ, ਟੂ ਪਲੀਜ਼ ਦੇ ਸੀਨੀਅਰਸ, ਵੀ ਦੇਖੋ ਜੀ ਮੈਂ ਕਿੰਨਾ ਦਲੇਰ ਆਦਮੀ ਹੈਗਾ, ਦੇਖੋ ਮੈਂ ਕੀ ਕਰਤਾ ਤੁਹਾਡੇ ਖਾਤਰ, ਬਟ ਨਾਟ ਰਿਅਲਾਈਜ਼ਿੰਗ ਉਹਨੇ ਟੋਟਲੀ ਜਿਹੜਾ ਲਾਅ ਨੂੰ ਵਾਇਲੇਟ ਕੀਤਾ ਹੈਗਾ ਐਸ ਐਸ ਡੀ ਐਮ ਨੇ ਹੈਗਾ, ਉਹਨੂੰ ਆਪਦੇ ਦਾਇਰੇ 'ਚ ਰਹਿਣਾ ਚਾਹੀਦਾ ਸੀ। ਬਈ ਮੈਂ ਸਿਵਲ ਅਥਾਰਟੀ ਹੈਗੀ ਹਾਂ, ਮੈਂ ਤਾਂ ਸਿਰਫ ਲਿਖ ਕੇ ਦੇਣਾ, ਯੈਸ ਯੂਜ਼ ਫੋਰਸ, ਦ ਮਿਨੀਮਮ ਫੋਰਸ ਵਿਚ ਇਜ਼ ਨੈਸੈਸਰੀ। ਉਹ ਪੁਲਿਸ ਵਾਲਿਆਂ ਨੇ ਡਿਸਾਈਡ ਕਰਨਾ ਵੀ ਕਿੰਨਾ ਫੋਰਸ ਯੂਜ਼ ਕਰਨਾ ਹੈਗਾ। ਸਰ ਜੇ ਜੇ ਹੁਣ ਮੰਨ ਲਓ ਜਿਸ ਤਰ੍ਹਾਂ ਦਾ ਮਸਲਾ ਚੱਲ ਰਿਹਾ, ਸਰਕਾਰ ਤੇ ਉਹਨਾਂ ਨੂੰ ਡਿਫੈਂਡ ਕਰਨ ਲੱਗ ਗਈ, ਹਾਈ ਕੋਰਟਾਂ ਦੇ ਰਾਹ ਖੁੱਲੇ ਨੇ, ਕੀ ਪ੍ਰੋਸੀਜਰ ਹੁੰਦਾ ਸਰ, ਕੀ ਕਰ ਸਕਦੇ ਨੇ ਕਿਸਾਨ? ਜਿਵੇਂ ਜਸਨ ਰਣਜੀਤ ਸਿੰਘ ਹੋਰਾਂ ਨੇ ਵੀ ਕਿਹਾ ਕਿ ਅਦਾਲਤਾਂ 'ਚ ਜਾ ਕੇ ਇਹ ਉਹਨਾਂ ਖਿਲਾਫ਼ ਕਾਰਵਾਈ ਕਰਵਾ ਸਕਦੇ ਨੇ, ਅਦਾਲਤ ਦਾ ਦਰਵਾਜ਼ਾ ਖੁੱਲ੍ਹਾ, ਸਰਕਾਰ ਤੇ ਉਹਨਾਂ ਦੇ ਨਾਲ ਖੜ ਗਈ ਹੈ ਅਦਾਲਤ 'ਚ। ਜੀ ਮੈਂ ਤਾਂ ਇੱਕ ਸਟੈਪ ਹੋਰ ਜਾਊਂਗਾ ਜੀ, ਇਸ ਤਰ੍ਹਾਂ ਦੀ ਗੱਲ ਜਿਹੜੀ ਸਾਫ਼ ਜ਼ਾਹਰ ਹੁੰਦੀ ਹੈਗੀ ਹੈ, ਤੁਹਾਡੇ ਚੈਨਲਸ ਤੇ ਜ਼ਾਹਰ ਹੋ ਰਹੀ ਹੈ, ਪੇਪਰਸ ਵਿੱਚ ਲਿਖ ਕੇ ਆ ਗਿਆ, ਉਹਦਾ ਵੀਡੀਓ ਵਾਇਰਲ ਹੋ ਗਿਆ, ਜੇ ਉਹ ਸੱਚਾ ਹੈ ਵੀਡੀਓ, ਆਈ ਫੀਲ ਦ ਹਾਈ ਕੋਰਟ ਸ਼ੁਡ ਟੇਕ ਸੋ ਮੋਟੋ ਨੋਟਿਸ ਔਨ ਦਿਸ, ਕੀਪ ਅ ਚੈੱਕ ਔਨ ਸੱਚ ਪੀਪਲ। ਅੱਜ ਦਾ ਇਹਨੇ ਐਸ ਡੀ ਐਮ ਨੇ ਕਰਤਾ, ਕੱਲ ਨੂੰ ਇੱਥੋਂ ਜੇ ਸਰਕਾਰ ਡਿਫੈਂਡ ਕਰੂਗੀ, ਕੱਲ ਐਸ ਡੀ ਐਮ ਐਸ ਐਸ ਸਿਵਲ ਅਥਾਰਟੀਜ਼ ਕਿਤੇ ਹੋਰ ਵੀ ਕਰਨ ਲੱਗ ਜਾਣਗੇ ਵੀ ਇਹਨਾਂ ਦੀਆਂ ਲੱਤਾਂ ਤੋੜੋ, ਇਹਨਾਂ ਦੇ ਯਾਨੀ ਪਿੱਠਾਂ ਤੋੜੋ, ਇਹਨਾਂ ਦੇ ਸਿਰ ਤੋੜੋ, ਇਹ ਕੌਣ ਨੇ ਸਿਵਲ ਅਥਾਰਟੀਜ਼, ਕੌਣ ਨੇ ਜਾਂ ਪੁਲਿਸ ਅਥਾਰਟੀਜ਼, ਕੌਣ ਨੇ ਇਹ ਕਹਿਣਾ ਵੀ ਇਹਨੇ ਇਲੀਗਲ ਆਰਡਰਸ ਪਾਸ ਕਰਦੇ? ਦੇ ਹੈਵ ਗੋਟ ਅ ਸਰਟਨ ਪ੍ਰੋਸੀਜਰ, ਇਟਸ ਇਨ ਦ ਪੁਲਿਸ ਰੂਲਸ, ਦੇ ਗੋ ਸਟੈਪ ਬਾਏ ਸਟੈਪ, ਦੇ ਡੋਂਟ ਗੋ ਜਸਟ ਲਾਈਕ ਸਟੇਟ ਵੇ, ਪਹਿਲਾਂ ਕੈਨਨ ਯੂਜ਼ ਕਰੋ, ਫਿਰ ਲਾਠੀਚਾਰਜ ਕਰੋ, ਉਸ ਤੋਂ ਬਾਅਦ ਇਹ ਫਾਇਰਿੰਗ ਤਿੱਕਰ ਜੇ ਨੌਬਤ ਆ ਜੀ, ਦੇ ਗੋਟ ਟੂ ਫਾਇਰ ਇਨ ਟੂ ਦ ਲੈਗਸ, ਸੋ ਦੈਟ ਬੰਦਾ ਮਰੇ ਨਾ, ਇੰਜਰ ਹੋ ਜੇ। ਤੇ ਸਰ ਕੀ ਤੁਸੀਂ ਦੇਖ ਰਹੇ ਹੋ ਪਿਛਲੇ ਦੌਰ 'ਚ ਕਿਸਾਨ ਅੰਦੋਲਨ, ਔਰ ਉਦੋਂ ਵੀ ਤੁਸੀਂ ਸਾਰੇ ਇਸ ਮਸਲੇ ਦੇ ਉੱਤੇ ਆਪਣਾ ਪੱਖ ਰੱਖਦੇ ਰਹੇ ਹੋ, ਕਿਸਾਨ ਅੰਦੋਲਨ ਨੂੰ ਲੈ ਕੇ ਸਰਕਾਰ ਕਿਉਂ ਅਜੇ ਤੱਕ ਕੋਈ ਮਤਲਬ ਨਰਮ ਨਹੀਂ ਪੈ ਰਹੀ, ਕਿਉਂ ਇਹ ਮਸਲਾ ਹੱਲ ਨਹੀਂ ਕਰ ਰਹੀ, ਜਦੋਂ ਕਿ ਦੇਸ਼ ਦੇ ਲੋਕ ਨੇ, ਦੇਸ਼ ਦੇ ਲਈ ਅਨਾਜ ਪੈਦਾ ਕਰਨ ਵਾਲੇ ਔਰ ਦੇਸ਼ ਦਾ ਢਿੱਡ ਭਰਨ ਵਾਲੇ ਲੋਕ ਨੇ? ਦੇਖੋ ਜੀ, ਇਟ ਇਜ਼ ਇਹ ਇੰਨੀ ਲੰਬੀ ਹੋ ਗਿਆ, ਇੰਨਾ ਲੰਬਾ ਹੋ ਗਿਆ ਨਾ, ਗਵਰਨਮੈਂਟ ਨੂੰ ਇਸ ਦਾ ਨੋਟਿਸ ਲੈਣਾ ਚਾਹੀਦਾ ਹੈਗਾ, ਗਵਰਨਮੈਂਟ ਨੂੰ ਇਹਨਾਂ ਨੂੰ ਬਿਠਾ ਕੇ, ਦੇ ਮਸਟ ਸੈਟਿਸਫਾਈਡ, ਯੂ ਕਾਂਟ ਟੇਕ ਐਨ ਐਜੀਟੇਸ਼ਨ, ਇੰਨੀ ਦੂਰ ਤੇ ਕਰ ਥੋੜੀ ਐਜੀਟੇਸ਼ਨ ਲੈ ਕੇ ਦੇਣਾ, ਬਟ ਦੀਸ ਆਰ ਪੋਲੀਟੀਕਲ ਡਿਸੀਜਨ। ਮੈਂ ਇਸ ਗੱਲ ਤੇ ਮੈਂ ਡੀਪਲੀ, ਬਿਕੋਜ਼ ਮੈਂ ਇੱਕ ਗਵਰਨਮੈਂਟ ਪੋਜੀਸ਼ਨ ਹੋਲਡ ਕਰ ਰਿਹਾ, ਇੱਥੇ ਮੈਂ ਥੋੜਾ ਜਿਹਾ ਡੀਪਲੀ ਨਹੀਂ ਜਾਣਾ ਚਾਹੁੰਦਾ ਇਨ ਦ ਸੈਂਸ, ਬਟ ਯੈਸ, ਇਹਦਾ ਹੱਲ ਕੋਈ ਨਿਕਲਣਾ ਚਾਹੀਦਾ, ਦੇ ਸ਼ੁਡ ਮਸਟ ਟੇਕ ਦ ਕਿਸਾਨ, ਮੈਂ ਤਾਂ ਆਪ ਕਿਸਾਨ ਹੈਗਾ, ਸਭ ਨੂੰ ਪਤਾ ਹੈਗਾ, ਤੇ ਇਸ ਵੇਲੇ ਜਿੱਥੋਂ ਤੁਸੀਂ ਮੇਰੇ ਨਾਲ ਗੱਲ ਕਰੋ, ਮੈਂ ਆਪਣੇ ਪਿੰਡ ਬੈਠਾ ਹੈਗਾ। ਤੁਸੀਂ ਆਪਣੇ ਖੇਤ ਬੈਠੇ ਹੋ ਇਸ ਟਾਈਮ? ਮੈਂ ਆਪਦੇ ਖੇਤ ਬੈਠਾ, ਬਾਹਰ ਬੈਠਾ, ਮੈਂ ਆਪਦੇ ਖੇਤ ਬੈਠਾ ਹੈਗਾ, ਮੈਂ ਤਾਂ ਆਪ ਕਿਸਾਨ ਹੈ, ਤੇ ਕਿਸਾਨ ਇਨ ਦ ਸੈਂਸ ਵੀ ਠੀਕ ਹੈ, ਅਸੀਂ ਵੀ ਖੇਤੀ ਕਰਾਉਂਦੇ ਹਾਂ, ਤੇ ਸੋ ਇਹਨਾਂ ਨੂੰ ਇਹ ਹੱਲ ਕੱਢਣਾ ਚਾਹੀਦਾ ਹੈ, ਕਾਨਟ ਕੈਰੀ ਔਨ ਲਾਈਕ ਦਿਸ, ਇਟ ਸ਼ੁਡ ਨਾਟ, ਬਟ ਇਸ ਤੋਂ ਬਾਅਦ ਮੈਂ ਨਹੀਂ ਕਹਿਣਾ ਚਾਹੀਦਾ, ਜੇ ਮੈਂ ਨਾ ਇਸ ਪੋਜੀਸ਼ਨ 'ਚ ਹੁੰਦਾ, ਇਨ ਗਵਰਨਮੈਂਟ ਪੋਜੀਸ਼ਨ, ਡੈਫੀਨੇਟਲੀ ਮੈਂ ਆਪਦਾ ਮਨ ਖੋਲ ਲੈਣਾ ਸੀ। ਸਰ ਕੀ ਕਿਸਾਨਾਂ ਨੂੰ ਹੁਣ ਜੇ ਮੰਨ ਲਓ ਸੂਮੋਟੋ ਨੋਟਿਸ ਨਹੀਂ ਲੈਂਦੀ ਹਾਈ ਕੋਰਟ, ਕਿਸਾਨਾਂ ਨੂੰ ਕਿਹੜੇ ਰਾਹ ਫਿਰ, ਕਾਨੂੰਨ ਤੁਹਾਨੂੰ ਪਤਾ ਸਾਰਾ, ਕਿਹੜੇ ਕਾਨੂੰਨੀ ਰਾਹ ਪੈਣਾ ਚਾਹੀਦਾ ਜੀ? ਹਾਈ ਕੋਰਟ ਜਾਣ ਸਿੱਧੇ ਟੂ ਟੇਕ ਐਕਸ਼ਨ ਅਗੇਂਸਟ ਦ ਐਸਡੀਐਮ, ਦੇ ਮਸਟ ਗੋ ਟੂ ਦ ਹਾਈ ਕੋਰਟ, ਦੇ ਸ਼ੁਡ ਨਾਟ ਲੀਵ ਦਿਸ ਐਸਡੀਐਮ, ਇਹਨੂੰ ਛੱਡਣਾ ਹੁਣ, ਇਹਨੂੰ ਵਕੀਲ ਕਰਨ, ਵਕੀਲ ਕਰਕੇ ਉੱਥੇ ਜਾ ਕੇ ਹਾਈ ਕੋਰਟ ਜਾਣ, ਐਂਡ ਸੇ ਇਫ ਦਿਸ ਇਲੀਗਲ ਐਕਸ਼ਨ, ਐਕਸ਼ਨ ਸ਼ੁਡ ਬੀ ਐਫ ਆਈ ਆਰ ਰਜਿਸਟਰ ਕਰਾਉਣਾ, ਤੇ ਐਸਡੀਐਮ ਤੇ ਐਫ ਆਈ ਆਰ ਰਜਿਸਟਰ ਕਰਾਉਣ, ਤੇ ਆਈ ਐਮ ਸ਼ੋਰ ਹਾਈ ਕੋਰਟ ਵਿਲ ਕਮ ਅਪ ਟੂ ਦਿਸ ਥਿੰਗ ਐਂਡ ਦੇ ਵਿਲ ਟੇਕ ਸਮ ਐਕਸ਼ਨ, ਆਈ ਐਮ ਸ਼ੋਰ। ਸਰ ਤੁਸੀਂ ਲੰਮੀ ਪ੍ਰੈਕਟਿਸ ਦੇ ਅੰਦਰ ਰਹੇ ਹੋ, ਪਹਿਲਾਂ ਵਕੀਲ ਵੀ ਰਹੇ ਹੋ, ਫਿਰ ਜੱਜ ਰਹੇ, ਇਸ ਤਰ੍ਹਾਂ ਦਾ ਕੇਸ ਪਹਿਲਾਂ ਕਦੇ ਤੁਹਾਡੇ ਸਾਹਮਣੇ ਆਇਆ ਜਾਂ ਕੋਰਟ ਦੇ ਮਤਲਬ ਕੋਈ ਤੁਸੀਂ ਐਕਸਪੀਰੀਅੰਸ 'ਚੋਂ ਦੱਸ ਸਕਦੇ ਹੋ, ਜਦੋਂ ਇਸ ਤਰ੍ਹਾਂ ਦੀ ਜ਼ੁਲਮ ਕਿਸੇ ਨੇ ਕੀਤਾ ਹੋਵੇ ਤੇ ਕਾਰਵਾਈ ਹੋਈ ਹੋਵੇ? ਨਾ ਨਾ ਨਾ, ਮੇਰੇ ਕੋਲ ਤਾਂ ਇਸ ਦਾ ਕੋਈ ਕੇਸ ਹੀ ਨਹੀਂ ਆਇਆ ਜਿੱਥੇ ਐਸ ਡੀ ਐਮ ਨੇ ਕਿਹਾ ਸਿਰ ਪਾੜ ਦੋ, ਸਿਰ ਪਾੜ ਦੋ ਮੀਨਸ ਇਹਨਾਂ ਨੂੰ ਮਾਰ ਦੋ, ਸਿਰ ਤਾਂ ਇੱਕ ਬੜੀ ਡੈਲੀਕੇਟ ਇੱਕ ਅੰਗ ਹੈਗਾ ਬੰਦੇ ਦਾ, ਇਹ ਤਾਂ ਇਹ ਨਹੀਂ ਕਹਿ ਸਕਦਾ ਇਹਦੀ ਡਾਂਗਾ ਇਹਨਾਂ ਦੀਆਂ ਲੱਤਾਂ ਤੇ ਮਾਰੋ, ਇਹ ਤਾਂ ਕਹਿੰਦਾ ਸਿਰ 'ਚ ਮਾਰੋ, ਸਿਰ 'ਚ ਮਾਰੋ, ਡਾਂਗ ਤਾਂ ਬੰਦਾ ਮਰ ਜੂਗਾ ਉਹਦਾ ਹੀ, ਲਹੂ ਲੁਹਾਨ ਹੋਏ ਨੇ ਵਿਚਾਰੇ, ਤੁਸੀਂ ਵੇਖੋ ਜਿਵੇਂ ਆਪਣਾ ਕੀ ਕਹਿੰਦੇ ਨੇ ਵੀਡੀਓ ਤੇ ਦੇਖ ਰਹੇ, ਬਿਲਕੁਲ ਬਿਲਕੁਲ, ਲਹੂ ਲੁਹਾਨ ਹੋਏ ਨੇ, ਦੇ ਆਰ ਰਨਿੰਗ ਅਵੇ, ਜਦੋਂ ਭੱਜੇ ਜਾਂਦੇ ਨੇ ਤੁਸੀਂ ਕਿਉਂ ਉਹਨਾਂ ਦੇ ਮਗਰ ਜਾ ਰਹੇ ਹੋ, ਉਹ ਤਾਂ ਖੇਤਾਂ 'ਚ ਭੱਜ ਗਏ, ਤੁਸੀਂ ਕਿਉਂ ਮਗਰ ਜਾ ਰਹੇ ਹੋ ਉਹਨਾਂ ਦੇ ਖੇਤਾਂ,
ਜਸਟ ਤੁਸੀਂ ਦਹਿਸ਼ਤ ਖਿਲਾ ਰਹੇ ਹੋ ਇਹ ਆਈ ਮੀਨ ਦਿਸ ਇਜ਼ ਨਾਟ ਰਾਈਟ ਦਿਸ ਇਜ਼ ਨਾਟ ਕਰੈਕਟ ਔਨ ਦ ਪਾਰਟ ਆਫ ਗਵਰਨਮੈਂਟ ਜੇ ਤੁਹਾਡੇ ਕੋਲ ਅਥਾਰਟੀ ਹੈਗੀ ਪਾਵਰ ਹੈ ਦਿਸ ਇਜ਼ ਅ ਟੋਟਲ ਮਿਸਯੂਜ਼ ਆਫ ਦ ਪਾਵਰ ਦੈਟ ਐਸਡੀਐਮ ਹੈਜ਼ ਮਿਸਯੂਜ਼ਡ ਐਂਡ ਗੋਨ ਮੋਰ ਬਿਯੋਂਡ ਹਿਸ ਪਾਵਰ ਤੇ ਸਰ ਕੀ ਲੱਗਦਾ ਤੁਹਾਨੂੰ ਇਹੋ ਜਿਹੇ ਮਸਲੇ 'ਚ ਇਨਸਾਫ਼ ਮਿਲੂਗਾ ਉਮੀਦ ਹੈ ਤੁਹਾਨੂੰ 100% ਦੇ ਮਸਟ ਗੋ ਟੂ ਦ ਹਾਈ ਕੋਰਟ ਜ਼ਰੂਰ ਇਨਸਾਫ਼ ਮਿਲੂਗਾ 100% ਮਿਲੂਗਾ ਜੀ ਧੰਨਵਾਦ ਸਰ ਬਹੁਤ ਬਹੁਤ ਧੰਨਵਾਦ ਤੁਹਾਡਾ ਥੈਂਕ ਯੂ ਇਹ ਸਨ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਸਾਬਕਾ ਜੱਜ ਜਸਟਿਸ ਮਹਿਤਾਬ ਸਿੰਘ ਗਿੱਲ ਅੱਜ ਕੱਲ੍ਹ ਇਹ ਪੰਜਾਬ ਦੇ ਚੀਫ ਵਿਜੀਲੈਂਸ ਕਮਿਸ਼ਨਰ ਨੇ ਅਤੇ ਲੰਮਾ ਸਮਾਂ ਹਾਈ ਕੋਰਟ ਦੇ ਜੱਜ ਰਹੇ ਨੇ ਉਹਨਾਂ ਦਾ ਕਹਿਣਾ ਕਿ FIR ਰਜਿਸਟਰਡ ਹੋਣੀ ਚਾਹੀਦੀ ਹੈ SDM ਦੇ ਉੱਤੇ SHO 'ਤੇ ਕਾਰਵਾਈ ਹੋਣੀ ਚਾਹੀਦੀ ਹੈ ਔਰ ਕਾਨੂੰਨ ਦੇ ਰਾਹ ਖੁੱਲ੍ਹੇ ਨੇ ਉਹਨਾਂ ਦਾ ਕਹਿਣਾ ਕਿਸਾਨਾਂ ਨੂੰ ਹਾਈ ਕੋਰਟ ਜਾਣਾ ਚਾਹੀਦਾ